मोहतरम जनाब मलिक मंजूर राव साहब, शुएब राव साहब, मलिक हाजी मार हाजी अल्लाह बख्श राज साहब, मोहम्मद यार अंजुम साहब, शफीक उबाया साहब, अंसर उबा, फयाल बिरादरी मार अजहर हराज साहब, कलर बिरादरी, अंकल बिरादरी, हराज बिरादरी, उभाया बिरादरी के मेरे तमाम दोस्त बुजुर्ग के बिरा सबको अस्सलाम वालेकुम। आज मैं तकरीबन पूरे 4 साल बाद थोड़े ही मौजे दे विच तकरीर करने वास्ते खड़ा किया। और मैं सबसे पहले अल्लाह ताला दा शुक्र अदा करें ना कि अल्लाह ताला ने मुझे इतनी इस्तकामत दी और अपना खास करम नाल मेरे को एक दूजी जिंदगी दी जिहड़ा मैं अज तुहाडे विच मौजूद हाँ। अल्लाह ताला तो बाद मैं तुहाडा मशकूर हाँ, मैं तुहाडी दुआवां दा मशकूर हाँ और मैं तुहाडा शुक्रिया अदा करना जेरे मेरे भरा, मेरे बुजुर्ग, मेरे दोस्त, घर च बैठिया मेरी मावा, मेरी भेणा जिन्हें मेरे आस्ते दुआ की थी। और आज मैं तुहाडी दुआवां दे सदके आज मैं तुहाडे विच मौजूद हाँ। वल मैं तुहाडा शुक्रिया अदा करना कि 2013 दे इलेक्शन च मैं अगवा थी गया और मेरे अगवा तो बाद 2013 के इलेक्शन मेरे को तकरीबन 26,500 वोट मिले और तमाम वोट हर शख्स जै मेरे को वोट दिता 2013 के इलेक्शन मैं फर्दन फर्दन उस शख्स का मशहूर हाँ, बल्कि मैं उस वोट का कर्ज मैं समझना मैं नहीं ला सकता क्योंकि एक वोट होता है जिन्हें थोड़ा कैंडिडेट मौजूद हो उनको वोट पाओ ये तो हर बंदा इवें ही वोट देता ना थोड़ा कैंडिडेट थोड़े सामने मौजूद है तो पता तो जामना है पोलिंग स्टेशन से मोर लामनी है और रात को रिजल्ट आके कैंडिडेट के घर बैठो। लेकिन ये तारीख मैं समझना ऐसा इलेक्शन पूरी दुनिया की तारीख नहीं किया कि थोड़ा कैंडिडेट मौजूद नहीं तो इस गल का इल्म नहीं कि तुहाडा कैंडिडेट जिंदा है या मर गया है तुसा वल भी वोट दिता और ए मैं समझना तुहाडी अजमत को मैं सलाम पेश करना और ई तू वध के तुसा मोहब्बत मेरे नाल मखदूम यूसुफ रजा गिलानी साहब के नाल या गिलानी खानदान नाल और पाकिस्तान पीपल्स पार्टी के नाल मुजाहरा नहीं कर सकते। ए बहुत वड्डा एहसान है तुहाडा जेड़ा तुसा मेरे को वोट दिता क्योंकि तो को ये ना पता है कि मैं जिंदा के मैं मर गया तो वाली मेरे को वोट दिता। सैयद अली हैदर गिलानी जिंदाबाद, अली हैदर गिलानी जिंदाबाद, पाकिस्तान पीपल्स पार्टी पार्लियामेंटेरियन जिंदाबाद। पाकिस्तान पीपल्स पार्टी वो जमात है जी सिर्फ और सिर्फ गरीब दी और इस गरीब तबके दी किसान दी मजदूर दी जमात है। आज मैं या मेरे वर्गा कोई होर या मलिक वडेरे जागीरदार गर्मी इस धूप पे हबस इस तोड़े बोलू वोट मंगने आस्ते कि तोड़े बुए ते वोटा आस्ते या होर किसी काम आस्ते आंदे ना कि तुसा सब तो पहले ये जरूर सोचा है कि आज मेरे को वोट मंगन आंदा खड़ा है चाहे ये मखदूम है चाहे मलिक है चाहे जो मर्जी है चाहे सरदार है ए जुल्फकार अली भुट्टो दक्कर ए जुल्फकार अली भुट्टो का एहसान है तोड़े कि आज असा तोड़े बुए से वोट मंगन आने हैं ए जुल्फकार अली भुट्टो शहीद का एहसान इस कौम के उत्ते कि तो को वोट का हक दिता तो को पर्ची का हक दिता है बहुत बहुत बड़ी ताकत दी थी तो को अगर कोई बिया हो गया ये ताकत गरीब को कराई ना दे गया जितनी भाई जमात हैं आज जो बड़े फखर हैं तोड़े बुए ते आंदी हैं वोट मंगन आस्ते उन्हें को
ਤੁਸੀਂ ਇਹ ਗੱਲ ਬਾਬਰ ਕਰਾਓ, ਇਹ ਗੱਲ ਬਾਬਰ ਕਰਾਓ ਕਿ ਅੱਜ ਤੁਸੀਂ ਸਾਡੇ ਬੂਹੇ ਤੇ ਜੋ ਆਂਦੇ ਖੜੇ ਹੋ ਤੇ ਉਹ ਸਿਰਫ ਉਹ ਸਿਰਫ ਜ਼ੁਲਮਕਾਰ ਅਲੀ ਭੁੱਟੋ ਦੀ ਵਜ੍ਹਾ ਤੋਂ ਆਂਦੇ ਖੜੇ ਹੋ, ਵਰਨਾ ਪਹਿਲੇ ਇਹ ਵਡੇਰੇ ਇਹ ਮਲਿਕ ਇਹ ਪਹਿਲੇ ਆਪਣੇ ਡੇਰਿਆਂ ਤੇ ਸੜ ਕੇ ਵੋਟ ਮੰਗਦੇ ਹਨ, ਬਲਕਿ ਮੰਗਦੇ ਵੀ ਨਾ ਹੁਕਮ ਕਰਦੇ ਹਨ ਕਿ ਤੁਸੀਂ ਇੱਥੇ ਵੋਟ ਦੇਣਾ। ਜ਼ੁਲਫਕਾਰ ਅਲੀ ਭੁੱਟੋ ਤੁਹਾਨੂੰ ਤਾਕਤ ਦਿੱਤੀ, ਜ਼ੁਲਫਕਾਰ ਅਲੀ ਭੁੱਟੋ ਤੁਹਾਨੂੰ ਸੋਚ ਦਿੱਤੀ ਕਿ ਤੁਹਾਡਾ ਜਿਹੜਾ ਸ਼ਖਸ ਪਾਕਿਸਤਾਨ ਵਿੱਚ ਪੈਦਾ ਸੀ ਹੈ ਉਹਦਾ ਵੀ ਹੱਕ ਹੈ, ਉਹਦੀ ਕੋਈ ਵੀ ਤਾਕਤ ਹੈ ਔਰ ਉਹ ਤਾਕਤ ਵੋਟ ਦੀ ਤਾਕਤ ਹੈ। ਉਹ ਤੋਂ ਬਾਅਦ ਮੈਂ ਇਹ ਗੱਲ ਕਰਨਾ ਚਾਹਤਾ ਕਿ ਜਿਵੇਂ ਮੇਰੇ ਭਰਾ ਆਸਿਫ ਕੱਲਰ ਸਾਹਿਬ ਇਹ ਗੱਲ ਕੀਤੀ ਕਿ ਇਹ ਦਫ਼ਤਰ ਜਾਂ ਇਹ ਜਾ ਜਾਂ ਇਹ ਮੌਜ਼ਾ ਇਹ ਮਲਕਾ ਸਬਾਨਾ ਦਾ ਘਰ ਹੈ, ਇਹ ਬੂਸਣਾ ਦਾ ਘਰ ਹੈ, ਮੁਖਾਲਫਾ ਦਾ ਘਰ ਹੈ, ਕਿ ਮੈਂ ਇਹਨਾਂ ਕੋਲ ਇਹ ਦੱਸਣਾ ਚਾਹੁੰਦਾ ਕਿ ਉਹਨਾਂ ਦਾ ਘਰ ਨਹੀਂ। 1988 ਯੂਸਫ ਰਜ਼ਾ ਗਿਲਾਨੀ ਸਾਹਿਬ ਤੁਹਾਡੇ ਹੀ ਹਲਕੇ ਤੋਂ ਪਹਿਲੀ ਵਾਰੀ ਦਰਖਾਸਤ ਦਿੱਤੀ ਪਾਕਿਸਤਾਨ ਪੀਪਲ ਪਾਰਟੀ ਦੇ ਨਿਸ਼ਾਨ ਤੇ ਕਾਮਯਾਬ ਸੀ। 1990 ਚ ਯੂਸਫ ਰਜ਼ਾ ਗਿਲਾਨੀ ਸਾਹਿਬ ਪਾਕਿਸਤਾਨ ਪੀਪਲ ਪਾਰਟੀ ਦੀ ਨੁਮਾਇੰਦਗੀ ਕੀਤੀ, ਤੁਸਾਂ ਵੋਟ ਦਿੱਤੇ, ਅੱਲਾਹ ਤਾਲਾ ਕਰਮ ਕੀਤਾ, ਤੁਹਾਡੇ ਵੋਟਾਂ ਨਾਲ ਕਾਮਯਾਬ ਹੋਏ। 93 ਹਾਜੀ ਸਿਕੰਦਰ ਸਾਹਿਬ ਦਰਖਾਸਤ ਦਿੱਤੀ, ਉਹ ਤੋਂ ਪਹਿਲੇ ਨਵਾਜ਼ ਸ਼ਰੀਫ ਤੋਂ ਹਰਾਇਆ। 93 ਹਾਜੀ ਸਿਕੰਦਰ ਸਾਹਿਬ ਦਰਖਾਸਤ ਦਿੱਤੀ, ਯੂਸਫ ਰਜ਼ਾ ਗਿਲਾਨੀ ਸਾਹਿਬ ਪਾਕਿਸਤਾਨ ਪੀਪਲ ਪਾਰਟੀ ਦੀ ਨੁਮਾਇੰਦਗੀ ਕੀਤੀ, ਅਸਾਂ ਇਲੈਕਸ਼ਨ ਹਰਾਇਆ। 97 ਯੂਸਫ ਰਜ਼ਾ ਗਿਲਾਨੀ ਸਾਹਿਬ ਨੇ ਧਾਂਦਲੀ ਥਈ ਔਰ ਉਹ ਇਲੈਕਸ਼ਨ ਅਸਾਂ ਸਮਝਦੇ ਹਾਂ ਕਿ ਧਾਂਦਲੀ ਵਾਲਾ ਇਲੈਕਸ਼ਨ ਹੈ। ਕਾਮਯਾਬ ਕੀਤਾ, ਮੁਲਕ ਦਾ ਵਜ਼ੀਰ ਆਜ਼ਮ ਬਣਾਇਆ। 2012 ਅਬਦੁਲ ਕਾਦਰ ਗਿਲਾਨੀ ਸਾਹਿਬ ਤੁਸੀਂ ਕਾਮਯਾਬ ਕੀਤਾ, MLA ਬਣਾਇਆ ਪਾਕਿਸਤਾਨ ਪੀਪਲ ਪਾਰਟੀ ਦੇ ਨਿਸ਼ਾਨ ਤੇ। ਹੁਣ 6 ਇਲੈਕਸ਼ਨਾਂ ਤੋਂ ਮੈਂ 5 ਇਲੈਕਸ਼ਨ ਜਿੱਤੀ ਖੜਿਆ, ਪਰ 2013 ਵਿੱਚ ਮੇਰੇ ਅਗਵਾ ਤੋਂ ਬਾਅਦ ਤੁਹਾਡਾ ਇਲੈਕਸ਼ਨ ਮੁੱਕ ਗਿਆ। ਮੈਂ ਸਮਝਣਾ ਉਹ ਇਲੈਕਸ਼ਨ ਸਾਰੇ ਇਹੀ ਹਲਕੇ ਦਾ ਇਲੈਕਸ਼ਨ ਖਤਮ ਹੋ ਜਾਣਾ ਚਾਹੀਦਾ, ਲੇਕਿਨ ਇਹਨੇ ਧਾਂਦਲੀ ਕੀਤੀ, ਤੁਹਾਡੇ ਹੱਕ ਤੇ ਸਾਡੇ ਹੱਕ ਤੇ ਡਾਕਾ ਮਾਰਾ, ਇਹਨਾਂ ਇਲੈਕਸ਼ਨ ਕਰਾਇਆ ਔਰ ਇਸ ਇਲੈਕਸ਼ਨ ਨੂੰ ਅਸਾਂ ਚੈਲੇਂਜ ਕਰ ਸਕਦੇ ਹਾਂ ਇਲੈਕਸ਼ਨ ਕਮਿਸ਼ਨ ਵਿੱਚ। ਅਗਰ ਅਸਾਂ 7 ਇਲੈਕਸ਼ਨਾਂ ਤੋਂ 5 ਇਲੈਕਸ਼ਨ ਉਹਨਾਂ ਦੇ ਘਰ ਵਾਂਗ ਕੇ ਤੁਹਾਡੀ ਮੁਹੱਬਤ ਕਰਾਂਗੇ, ਅਸਾਂ ਉੱਥੋਂ ਮੁਲਤਾਨ ਤੋਂ ਤੁਰਨੇ, ਸਾਡੀ ਜੇਬ ਵਿੱਚ ਕੋਈ ਪਰਚੀ ਨਹੀਂ ਹੁੰਦੀ, ਨਾ ਸਾਡਾ ਵੋਟ ਹੀ ਹਲਕੇ 'ਚ, ਲੇਕਿਨ ਤੁਹਾਡੀ ਮੁਹੱਬਤਾਂ ਨਾਲ, ਤੁਹਾਡੇ ਵੋਟ ਦੀ ਤਾਕਤ ਨਾਲ ਅਸਾਂ ਘਰ ਆ ਕੇ ਉਹਨਾਂ ਨੂੰ ਹਰਾ ਦਿੰਦੇ ਹਾਂ। ਅਤੇ ਘਰ ਇਹ ਕਿਸੇ ਦਾ ਘਰ ਨਹੀਂ, ਇਹ ਮੁਖਾਲਫਾਂ ਦਾ ਘਰ ਨਹੀਂ, ਯੂਸਫ ਰਜ਼ਾ ਗਿਲਾਨੀ ਦਾ ਘਰ ਹੈ, ਇਹ ਮੇਰਾ ਘਰ ਹੈ। ਇਹ ਦਫ਼ਤਰ ਸਾਡਾ ਘਰ ਹੈ। ਇਨਸ਼ਾਅੱਲਾ ਤਾਲਾ ਤੁਹਾਨੂੰ ਇਹ ਗੱਲ ਯਾਦ ਹੋ ਸੀ ਕਿ ਪਿਛਲਾ 2008 ਦਾ ਇਲੈਕਸ਼ਨ ਆਈ ਤੇ ਬੜਾ ਵੱਡਾ ਸਕੈਂਡਲ, ਬੜਾ ਵੱਡਾ ਸਕੈਂਡਲ ਹੀ ਹਲਕੇ ਦੇ ਜਿਹੜੇ ਮੁੰਤਖਬ ਉਮੀਦਵਾਰ ਹਨ, ਉਮ ਟਾਈਮ ਜਿਹੜੇ ਵਜ਼ੀਰ ਹਨ, ਉਹਨਾਂ ਦੇ ਖਿਲਾਫ ਇੱਕ ਬੜਾ ਵੱਡਾ ਸਕੈਂਡਲ ਅਖਬਾਰਾਂ ਵਿੱਚ ਦੀ ਜ਼ੀਨਤ ਬਣਾ ਔਰ ਟੀਵੀ 'ਤੇ ਆਇਆ। ਐਸਾ ਜ਼ਿੰਦਗੀ ਵਿੱਚ ਪਾਕਿਸਤਾਨ ਦੀ ਤਾਰੀਖ ਵਿੱਚ ਪਹਿਲੀ ਵਾਰ ਆਟੇ ਦੀ ਲਾਈਨ ਲੱਗੀ, ਲੋਕ ਆਟਾ ਗਿਰਨ ਵਾਸਤੇ ਲਾਈਨ ਵਿੱਚ ਲੱਗੇ, ਲੋਕ ਚੀਨੀ ਗਿਰਨ ਵਾਸਤੇ ਲਾਈਨ ਵਿੱਚ ਲੱਗੇ। ਔਰ ਜਿਹੜਾ ਸ਼ਖਸ ਇਸ ਪੂਰੇ ਖਿੱਤੇ ਦੇ ਵਿੱਚ ਡੰਗਰ ਚੋਰ ਦੇ ਨਾਂ ਤੋਂ ਮਸ਼ਹੂਰ ਆਈ, ਉਹ ਆਟਾ ਚੋਰ ਔਰ ਚੀਨੀ ਚੋਰ ਦੇ ਨਾਂ ਤੋਂ ਮਸ਼ਹੂਰ ਥਿਆ। ਅੱਜ ਸਾਕੂ ਦਾ ਸਟੇਸ਼ਨ ਸ਼ਰਾਫਤ ਦਾ, ਸਿਆਸਤ ਦਾ, ਕਿ ਸਿਆਸਤ ਕਿਵੇਂ ਕਰੀਂਦੀ ਹੈ, ਇਹ ਆਪਣੇ ਕਿਰਦਾਰ ਤੇ ਜ਼ਰਾ ਨਜ਼ਰ ਪਾਵਣ ਔਰ ਇਹਨਾਂ ਨੂੰ ਪਤਾ ਲੱਗੇ ਕਿ ਇਹ ਕਿਸ ਕਿਰਦਾਰ ਦੇ ਲੋਕ ਹਨ। ਤੁਹਾਨੂੰ ਇਹ ਗੱਲ ਮੈਂ ਦੱਸਾਂ ਕਿ ਪਾਕਿਸਤਾਨ ਦੀ ਤਾਰੀਖ ਦਾ ਫਾਰਮਰ ਜਿਤਨੇ ਵੀ ਕਿਸਾਨ ਨੇ, ਯੂਨੀਅਨਾਂ ਹਨ ਪੂਰੇ ਪਾਕਿਸਤਾਨ ਵਿੱਚ, ਉਹ ਇਹ ਟਾਈਮ ਰੋਂਦੀਆਂ ਪਈਆਂ ਨੇ, ਕਿਉਂਕਿ ਬਾਰਦਾਨਾ
ਉਹਨਾਂ ਕੋਲ ਨਹੀਂ ਮਿਲਦਾ ਪਿਆ। ਔਰ ਇੱਕ ਸਕੈਂਡਲ ਵੀ ਯਾਰੀ ਪਨਾਮਾ ਸਕੈਂਡਲ ਦਾ ਰੋਲਾ ਮਚਾ ਪਿਆ। ਅਗਰ ਪਨਾਮਾ ਸਕੈਂਡਲ ਦਾ ਰੋਲਾ ਜਗ੍ਹਾ ਟੀਵੀ ਤੋਂ ਘੱਟ ਹੋਸੀ ਤਾਂ ਤੁਹਾਨੂੰ ਪਤਾ ਲੱਗ ਸੀ ਕਿ ਬਾਹਰ ਦਾਨੇ ਦਾ ਸਕੈਂਡਲ ਜਿਹੜਾ ਅੱਜ ਬਾਹਰ ਦਾਨੇ ਦਾ ਸਕੈਂਡਲ ਜਿਹੜਾ ਪਾਕਿਸਤਾਨ ਵਿੱਚ ਥਿੰਦਾ ਪਿਆ ਉਹ ਵੀ ਇੰਨਾ ਮਖੂਬ ਵਜ਼ੀਰ ਦੀ ਵਜ੍ਹਾ ਤੋਂ ਥਿੰਦਾ ਪਿਆ ਜਿੰਨਾ ਕਾਸ਼ਤਕਾਰਾਂ ਦੇ ਹੱਕ ਦੇ ਉੱਤੇ ਡਾਕਾ ਮਾਰਾ ਔਰ ਜਿਹੜਾ ਬਾਹਰ ਦਾਨਾ ਆਈ ਉਹ ਹੋਲਡ ਕਰ ਲਿਆ ਤਾਂ ਕਿ ਉਹ ਰਿਸ਼ਵਤ ਗਿਣ ਕੇ ਪੈਸੇ ਗਿਣ ਕੇ ਉਹ ਬਾਹਰ ਦਾਨਾ ਤਕਸੀਮ ਕਰਨ। ਅਸਾਂ ਇਨਸ਼ਾਅੱਲਾ ਤਾਲਾ 2018 ਦੇ ਇਲੈਕਸ਼ਨ ਵਿੱਚ ਇਹਨਾਂ ਕੋਲੋਂ ਹਿਸਾਬ ਗਿਣਸੀ ਔਰ ਆਖਰਤ ਵਿੱਚ ਵੀ ਇਨਸਾਫ ਗਿਣਸੂ ਔਰ 2018 ਦੇ ਇਲੈਕਸ਼ਨ ਵਿੱਚ ਵੀ ਮਲਿਕ ਸਾਹਿਬ ਕੋਲ ਹਿਸਾਬ ਗਿਣਸੀ। ਮੈਂ ਆਖਿਰ ਤੁਹਾਡਾ ਤਮਾਮ ਦੋਸਤਾਂ ਦਾ ਸ਼ੁਕਰੀਆ ਅਦਾ ਕਰੇ ਸਾਂ ਔਰ ਇਹ ਗੱਲ ਵਾਅਦੇ ਕੀਤੀ ਜਾਵਾਂ ਕਿ 2018 ਦੇ ਇਲੈਕਸ਼ਨ ਵਿੱਚ ਇਨਸ਼ਾਅੱਲਾ ਤਾਲਾ ਐਨੇ 151 ਦਾ ਉਮੀਦਵਾਰ ਸੈਦ ਅਬਦੁਲ ਕਾਦਰ ਗਿਲਾਨੀ ਸਾਹਿਬ ਹੋਸਨ ਔਰ ਤੁਹਾਡੇ ਹੀ ਹਲਕੇ ਦੀ ਨੁਮਾਇੰਦਗੀ ਮੈਂ ਕਰੇ ਸਾਂ। ਤੁਹਾਨੂੰ ਮੁਬਾਰਕ ਹੋਵੇ ਕਿ ਤੁਹਾਡੇ ਅਜ਼ੀਮ ਲੀਡਰ ਹੀ ਖਿੱਤੇ ਦੇ ਅਜ਼ੀਮ ਲੀਡਰ ਯੂਸਫ ਰਜ਼ਾ ਗਿਲਾਨੀ ਸਾਹਿਬ ਦੀ ਨਾਅਹਲੀ ਦੀ ਮੁੱਦਤ ਖਤਮ ਥੀ ਗਈ ਹੈ ਔਰ ਇਨਸ਼ਾਅੱਲਾ ਤਾਲਾ 2018 ਦੇ ਇਲੈਕਸ਼ਨ ਵਿੱਚ ਉਹ ਬਾਕਾਇਦਾ ਤੌਰ ਤੇ ਇਲੈਕਸ਼ਨ ਲੜਨ ਔਰ ਉਹਨਾਂ ਕੋ ਪਾਕਿਸਤਾਨ ਪੀਪਲਸ ਪਾਰਟੀ ਦੀ ਲੀਡਰਸ਼ਿਪ ਉਹਨਾਂ ਕੋ ਇਲੈਕਸ਼ਨ ਲੜਨ ਦਾ ਹੁਕਮ ਦਿੱਤਾ ਔਰ ਹੁਣ ਯੂਸਫ ਰਜ਼ਾ ਗਿਲਾਨੀ ਸਾਹਿਬ ਹਲਕਾ ਜਿਹੜੇ ਹਲਕੇ ਤੋਂ ਇਲੈਕਸ਼ਨ ਲੜਨ ਹੂੰ ਹਲਕੇ ਦਾ ਇੰਤਖਾਬ ਕਰਨਾ ਯੂਸਫ ਰਜ਼ਾ ਗਿਲਾਨੀ ਸਾਹਿਬ ਦੇ ਜ਼ਿੰਮੇ। ਯੂਸਫ ਰਜ਼ਾ ਗਿਲਾਨੀ ਸਾਹਿਬ ਕੱਲ ਅਮਰੀਕੀ ਕਾਉਂਸਲਰ ਜਨਰਲ ਸਾਡੇ ਘਰ ਆਇਆ ਤੇ ਮੇਰੇ ਨਾਲ ਉਹਦੀ ਮੀਟਿੰਗ ਥਈ ਤੇ ਉਹ ਮੇਰੇ ਕੋਲ ਪੁੱਛਿਆ ਕਿ ਮਖਦੂਮ ਸਾਹਿਬ ਇਲੈਕਸ਼ਨ ਲੜਨ ਕਿ ਨਹੀਂ। ਮੈਂ ਕਿਹਾ ਮਖਦੂਮ ਸਾਹਿਬ ਦਾ ਆਪਣਾ ਇਹ ਸਵਾਬ ਦੀ ਦੇ ਕਿ ਉਹ ਇਲੈਕਸ਼ਨ ਲੜਨ ਜਾਂ ਨਾ ਲੜਨ ਤਾਂ ਮਖਦੂਮ ਸਾਹਿਬ ਕੋਲ ਪੁੱਛੋ। ਉਹ ਸ਼ਖਸ ਜਿਹੜਾ ਇੱਕ ਅੰਗਰੇਜ਼ ਆਈ ਉਹ ਇਸ ਖਿੱਤੇ ਦੀ ਸਿਆਸਤ ਦਾ ਮੈਂ ਸਮਝਦਾ ਹਾਂ ਕਿ ਇਤਨਾ ਇਲਮ ਨਾ ਸੀ ਲੇਕਿਨ ਉਹ ਸ਼ਖਸ ਬੜਾ ਬਾਖਬਰ ਆਈ। ਉਸ ਸ਼ਖਸ ਮੇਰੇ ਕੋਲ ਆਖਾ ਕਿ ਅਗਰ ਯੂਸਫ ਰਜ਼ਾ ਗਿਲਾਨੀ ਇਲੈਕਸ਼ਨ ਲੜੇ ਤੇ ਉਹ ਮੁਸਤਕਬਿਲ ਦਾ ਜਾਂ ਸਦਰ ਹੈ ਜਾਂ ਵਜ਼ੀਰ ਆਜ਼ਮ। ਸਾਡੇ 7 ਵਜੇ ਜਨਾਜ਼ਾ ਹੈ ਅਲਪੇਜ ਤੇ ਮੈਂ ਇਜਾਜ਼ਤ ਗਿਣਸਾਂ ਹੁਣ ਆਪਣੀ ਤਕਰੀਰ ਸ਼ੋਰਟ ਕਰੇ ਸਾਂ। ਤਮਾਮ ਦੋਸਤਾਂ ਦਾ ਮੈਂ ਸ਼ੁਕਰੀਆ ਅਦਾ ਕਰੇ ਸਾਂ ਜਿਹੜਾ ਗਰਮੀ ਵਿੱਚ ਇੱਥੇ ਆਏ ਔਰ ਮੈਂ ਮੁਬਾਰਕਬਾਦ ਪੇਸ਼ ਕਰੇ ਨਾ ਮਲਿਕ ਮਨਜ਼ੂਰ ਰਾਂ ਸਾਹਿਬ ਨੂੰ ਮਲਿਕ ਸ਼ੁਏਬ ਨੂੰ ਜਿਹਨਾਂ ਇੱਥਾਂ ਦਫ਼ਤਰ ਦੇ ਸਤਾ ਕੇ ਰੱਖੀਤਾ ਮੇਰੀ ਹੌਸਲਾ ਅਫਜ਼ਾਈ ਕੀਤੀ ਔਰ ਇੱਜ਼ਤ ਅਫਜ਼ਾਈ ਕੀਤੀ। ਬਹੁਤ ਬਹੁਤ ਮਿਹਰਬਾਨੀ ਸ਼ੁਕਰੀਆ।